अकाल चैनल नू सब्सक्राइब करो, नवी वीडियोस दी नोटिफिकेशन दे लई बेल आइकन नू क्लिक करना ना भूलना। वाहेगुरु जी का खालसा, वाहेगुरु जी की फतेह। देश विदेश अकाल चैनल देख रहे दर्शकों का स्वागत है जी। तो मैं हरिशपाल सिंह। जिवें तुसीं जानते हो कि बीती 24 अगस्त नू SGPC वालों एक हंगामी मीटिंग जिहड़ी है वह अमृतसर हैड ऑफिस दे विच बुलाई गई सी। उस हंगामी मीटिंग तों बाद SGPC की अंतरिम कमेटी की जिहड़ी मीटिंग है 25 तारीख नू हुंदी है। उस 25 तारीख की मीटिंग दे विच जस्टिस रणजीत सिंह कमीशन जिहड़ा उहदी रिपोर्ट नू नकार दिता जांदा है। उस तों इलावा होर भी कई फैसले ले जांदे ने, लेकिन इहदे दौरान ही SGPC की विरोधी धिर की भूमिका निभा रहे अमरीक सिंह शाहपुर जिहड़े ने उहनां वल्लों उत्थे विरोध जताया जांदा है। और उहनां वल्लों इह कहा जांदा है कि मैं SGPC के प्रधान वालों लए गए फैसलों नाल सहमत नहीं है, क्योंकि पहली बार गुरु घर के जो दोखी ने उन्हां नूं सामने लियाण वाली जिहड़ी रिपोर्ट है उहदा विरोध करना ठीक नहीं है। सो साडे नाल ने सरदार अमरीक सिंह जी शाहपुर SGPC मैंबर और विरोधी धिर के नेता। गुरफतेह की सांझ पाने जी, वाहेगुरू जी का खालसा वाहेगुरू जी की फतेह। सरदार अमरीक सिंह जी, 24 तारीख नूं जब तुहानूं पहली कॉल आई है मीटिंग वास्ते, हंगामी मीटिंग बुलाई गई सी, ये 24 तारीख नूं 25 तारीक नूं ये आपस च की वाक्या वापर है? सर, बेनती है कि मैनूं पहला श्रोमणी कमेटी के साबस चों फोन आया कि अंतरिम कमेटी की एक हंगामी मीटिंग 24 तारीख नूं एकत्रता घर दफ्तर श्रोमणी गुरद्वारा प्रबंधक कमेटी श्री अमृतसर विच रखी गई। उस दिन ही शाम नूं उत्थों एक सेवादार जिहड़ा सी वो एजेंडा लैके आ गया, तो एजेंडे विच ये भी लिखा सी भी एक हंगामी मीटिंग सद्दी गई आ जिस विच मौजूदा हालात ते विचार किए जाणगे, तो उहदा एजेंडा केवल मौजूदा पंथक हालातां ते विचार करने। अगले दिन मैनूं दोपहर दे वेले फिर फोन आ गया जी, ये मीटिंग जिहड़ी आ ये हुण श्री अमृतसर की जगह चंडीगढ़ विखे श्रोमणी गुरद्वारा प्रबंधक कमेटी के सब आपस में रख ली गई है। चलो असी चंडीगढ़ जाने की तैयारी कर ली। फिर 24 तारीक न शाम 4 बजे फोन आ गया भी नहीं जी, वो जी तुहाड़ी मीटिंग है हुण दोबारा फिर श्री अमृतसर साहब विखे होवेगी। सो मैनूं इस गल की बड़ी हैरानगी भी ये फैसला लैण विच इन्नी कमजोरी की कारण, पहला अमृतसर तो चंडीगढ़ मीटिंग सद्दी गई, उत्थों फिर दोबारा अमृतसर, पर ये तो प्रधान जी जानणगे कि इन्नी परपक्ता नहीं फैसला लैण विच भी ये असी मन नहीं बना सके असी ये मीटिंग कित्थे करनी है। तो दिते समय अनुसार फिर 2 बजे जिहड़ी सी अंतरिम कमेटी की एकत्रता जिहड़ी आ वो जिहड़ा साडा मीटिंग रूम आ श्रोमणी गुरद्वारा प्रबंधक कमेटी के दफ्तर विखे उहदे विच मीटिंग शुरू हुई। और उस तो बाद जो मीटिंग का एजेंडा की सी, मुद्दा की सी, और उहदे विच जब मुद्दा तुहाडे सामने आया तो तुहाडा की रिएक्शन सी? उहदे तों पहला मता पेश करन तों पहला प्रधान जी ने जुबानी दस्या कि जी जसर रणजीत सिंह जिहड़ा वा वह गुरु ग्रंथ साहिब जी की होई बेदबी ते उत्थे होए सिंह शहीद उहदे बारे सारी जिहड़ी आ ਉਹ ਜਾਂਚ ਕਰ ਰਹੇ ਨੇ। ਅਤੇ ਜਿਹੜੀ ਇਹ ਤੋਂ ਪਹਿਲਾਂ ਅੰਤਰਿਮ ਕਮੇਟੀ ਸੀ ਜਿਹਦੇ ਪ੍ਰਧਾਨ ਜਥੇਦਾਰ ਕਿਰਪਾਲ ਸਿੰਘ ਜੀ ਬਡੂੰਗਰ ਸਨ, ਉਹਨਾਂ ਨੇ ਆਪਣੇ ਸਮੇਂ ਵਿੱਚ ਇਕੱਤਰਤਾ ਵਿੱਚ ਅੰਤਰਿਮ ਕਮੇਟੀ ਦੀ ਇਕੱਤਰਤਾ ਵਿੱਚ ਇਹ ਫੈਸਲਾ ਲੈ ਲਿਆ ਸੀ ਕਿ ਅਸੀਂ ਰਣਜੀਤ ਸਿੰਘ ਜਸਟਿਸ ਨੂੰ ਮੁੱਢੋਂ ਹੀ ਇਹਦੀ ਨਿਯੁਕਤੀ ਨੂੰ ਰੱਦ ਕਰਦੇ ਹਾਂ। ਅਤੇ ਇਹ ਪਹਿਲੀ ਜਿਹੜੀ ਕਮੇਟੀ ਸੀ ਉਹ ਵੀ ਇਹਨੂੰ ਰੱਦ ਕਰ ਚੁੱਕੀ ਆ, ਅਤੇ ਅੱਜ ਵੀ ਅਸੀਂ ਜਿਹੜੇ ਉਹਨਾਂ ਦੇ ਕੀਤੀ ਗਈ ਜਾਂਚ ਆ ਜਿਹੜੀ ਉਹ ਲੀਕਸ ਉਹਦੀ ਹੋਈ ਆ ਉਹਦੇ ਅਨੁਸਾਰ ਅਸੀਂ ਸਮਝਦੇ ਹਾਂ ਭਈ ਉਹਨਾਂ ਸ਼੍ਰੋਮਣੀ ਕਮੇਟੀ ਅਤੇ ਅਕਾਲ ਤਖਤ ਸਾਹਿਬ 'ਤੇ ਕਿੰਤੂ ਪਰੰਤੂ ਕੀਤਾ ਹੈ, ਸ਼੍ਰੋਮਣੀ ਅਕਾਲੀ ਦਲ 'ਤੇ ਕਿੰਤੂ ਪਰੰਤੂ ਕੀਤਾ, ਅਤੇ ਅਸੀਂ ਉਹਦੇ ਲਈ ਇੱਕ ਮਤਾ ਲਿਆ ਰਹੇ ਹਾਂ। ਮੈਂ ਮਤਾ ਲਿਆਉਣ ਤੋਂ ਪਹਿਲਾਂ ਹੀ ਇਹ ਬੇਨਤੀ ਕੀਤੀ ਕਿ ਪ੍ਰਧਾਨ ਜੀ ਜਦੋਂ ਪਹਿਲੇ ਪ੍ਰਧਾਨ 2017 ਵਿੱਚ ਇਹ ਫੈਸਲਾ ਲੈ ਚੁੱਕੇ ਨੇ ਅੰਤਰਿਮ ਕਮੇਟੀ ਵਿੱਚ ਕਿ ਅਸੀਂ ਉਹਨੂੰ ਮੁੱਢੋਂ ਰੱਦ ਕਰਦੇ ਹਾਂ, ਅਤੇ ਫਿਰ ਤੁਸੀਂ ਹੁਣ ਦੁਬਾਰਾ ਕਿਉਂ ਇਸ ਸੰਬੰਧ ਵਿੱਚ ਇਕੱਤਰਤਾ ਬੁਲਾਈ ਜਦੋਂ ਸ਼੍ਰੋਮਣੀ ਕਮੇਟੀ ਉਹਨੂੰ ਮੰਨਦੀ ਨਹੀਂ, ਉਹਦੀ ਹੁਣ ਤੋਂ ਮੁਨਕਰਿਆ ਵੀ ਅਸੀਂ ਨਹੀਂ ਮੰਨਦੇ। 2017 ਵਿੱਚ ਇਹ ਅੰਤਰਿਮ ਕਮੇਟੀ ਨੇ ਫੈਸਲਾ ਲੈ ਲਿਆ, ਉਹਦਾ ਫੈਸਲਾ ਫਿਰ ਜੋ ਮਰਜ਼ੀ ਆਵੇ ਸਾਨੂੰ ਉਹਦੇ ਨਾਲ ਕੀ ਵਾਸਤਾ ਜਦੋਂ ਅਸੀਂ ਉਹਨੂੰ ਮੰਨਦੇ ਨਹੀਂ। ਇਸ ਕਰਕੇ ਸਾਨੂੰ ਅੱਜ ਇਹ ਇਕੱਤਰਤਾ ਇਸ ਸੰਬੰਧ ਵਿੱਚ ਨਹੀਂ ਕਰਨੀ ਚਾਹੀਦੀ।
पर प्रधान जी ने क्योंकि उपरों हुक्म से उन्हें तो गल करनी है जोड़ा हुक्म आ सो उन्होंने जो मता पढ़िया तो मते भी वह गल आई कि असी जस्टिस रणजीत सिंह की जीड़ी एक मैंबरी जोड़ा कमीशन बनया उन्हों असी मुढ़ों रद्द करते हैं क्योंकि ये कांग्रेस पार्टी वाले का जराना है। कांग्रेस पार्टी ने अगे दरबार साहब से हमला किया है, कतलेआम होया दिल्ली विच, ते एक इन्होंने साजिश बनाई आ कि असी श्रोमणी कमेटी नूं बदनाम करिए। मेरा फिर दोबारा ये सवाल सी कि प्रधान जी मैं अपनी गल नूं दोहराउंदा, पहली गल तो आ भी अंतरिंग कमेटी नूं रद्द कर चुकी, नंबर दो अजे वो रिपोर्ट सामने नहीं आई, 27 अगस्त नूं विधानसभा पेश होनी आ, अगले दिन उत्ते बहस होनी आ, जदों सारी रिपोर्ट सामने आएगी फिर असीं वेखांगे कि उन्हें श्रोमणी कमेटी ते को बेबुनियाद इल्जाम लाए ने, कि उन्हें अकाल तख्त साहब की महानता घटाउण दा यतन किया है। जे किया होगा तो असीं तुहाडे तों मोहरे होवांगे, पर इस तरह जबानी नहीं समय तो पहला ही, ये अजे गल नहीं बनती कि अजे उहदी रिपोर्ट जिहड़ी आ ओ आई ना होवे ते असीं उहदे ते उहदा विरोध करना शुरू कर दिए। मैं तुहाडे नाल सहमत नहीं, पर इस ते विचार वटांदरा चलदा रहा क्योंकि असीं 11 अंतरिम कमेटी के मैंबर होंदे हाँ, एक प्रधान जी होंदे ने, एक सीनियर मीत प्रधान, एक यूनियर मीत प्रधान, एक जनरल सकत्तर, कुल 15 चों 14 असीं हाजिर सी, 15 चों असीं 14 हाजिर सी, जिहड़े सीनियर मीत प्रधान सी रघुजीत सिंह जी विरको नहीं सी आए हुए। वो कहण लगे जी तुसीं कल्ले विरोध भी करोगे तो तां की फर्क पैण लगा, असीं ने पास कर देना। मैं कहा तुसीं पास करो जी सर के करो, पर मैं विरोध करदा। एक गल का मैं जवाब दो प्रधान जी कि तुसीं भाई गुरमुख सिंह नूं हुण श्री अकाल तख्त साहब का मुख ग्रंथी लाया, भाई गुरमुख सिंह जी ने उस वेले मीडिया च आण के एक गल कही सी कि सानू सीएम दी कोठी च खड़िया गया, उत्थे सुखबीर सिंह बादल हाजिर सी, उत्थे दलजीत सिंह चीमा हाजिर सी, सानू एक पत्रिका जिहड़ी उह दित्ती गई जिहड़ी हिंदी विच लिखी हुई सी, और कहा गया भी तुसीं इत्थे दस्तखत करो तो राम रहीम नूं माफ़ कर दिए। मैं कहा तुसीं उहदे सच बोलण करके उहदी बदली तमधान साहब करती, उहदे परिवार दीआं जिहड़े असीं मुश्किलां कई उहनूं पेश आईआं उहनूं क्वार्टरां 'च तुसीं कढ़न दा यतन कीता, अज की तुहानूं लोड़ पै गई भी तुसीं फिर उह सर्वोच्च साडी संस्था नूं मुख ग्रंथी बनाता। अज दुनिया गल कहिंदी आ भई जिहड़ा भाई हिम्मत सिंह बयान तों पलटिआ ऐ उहदे मगर कारण आ भी इहनां सरदार भाई गुरमुख सिंह उहनां नूं दुबारा उत्थे मुख ग्रंथी बनाया, इस करके उहदे इवज़ विच उह अपने बयानां तों पलटिआ। पर इहदा जवाब प्रधान जी नहीं सही दे सके, कहिंदे जी उह तो रूटीन की बदली सी। मैं कह रहा रूटीन की बदली आ, तो फिर आपां मन लईए इस गल नूं भई जो भाई गुरमुख सिंह ने उदों कहा सी उह सच सी, उह सही सी, इह वाकई जिहड़ा हुक्मनामा वा इह बादल परिवार दे कहिण तों होया सी। सो लंबी चौड़ी बहस हुई, मैं अपना जिहड़ा इतराज़ सी जताया, मैं लिखती तौर पर दिता कि मैं तुहाडे इस मते नाल सहमत नहीं, मैं वाकआउट करके बाहर आ गया। अगे पत्रकार खड़े सी, मैं अपना जिहड़ा जद तुसीं छपरा जी वाकआउट करके बाहर आ गए, अपनी गल रख के अपना पक्ष रख के बाहर आ गए, उस समय उन्हां दे जो साडे प्रधान जी गोबिंद सिंह जी लौंगोवाल ने एस जी पी सी दे, इन्हां प्रधान दे अपनी कोई आत्मा की आवाज़ या कौम की आवाज़ या उन्होंने नहीं पता किस अहुदे ते बैठे ने और की फैसला लै रहे हैं, इहदा रिएक्शन की होने वाला है कौम के उपर और कौम ये बारे की सोचेगी, उन्होंने तुसीं जिदा सुचेत ते कीता पर कारण की समझते हो कि वो रटी रटाई जड़े सी इको ही गल करी जा रहे हैं, की कारण है? नहीं ये तुहानू भी पता तो सारे सिख जगत नू पता है भी ये जिहड़ी हंगामी कतरता सदी गई ये बादल साहब के कहने ते सदी गई, उन्होंने इस गल का खतरा जिहड़ा असी दिस रहा सी कि ये जिम्मेवारी साढ़े ते आ रही है, तो असी अंतरिम कमेटी जिहड़ी सिखां दी आवाज़ वजों जानी जाती है, सिख पार्लीमेंट वजों जानी जाती आ, इनू एक हथियार वजों वरतीए, इहदे कोलों आपां एक मता पास करा लईए भी ये जिहड़ी रणजीत सिंह वल्लों रिपोर्ट आ रही आ ये कांग्रेस दे इशारे ते आ रही आ, ये केवल ते केवल साडियां संस्थावां नूं बदनाम करन वास्ते आ रही आ, ये उहनां दे एक गिणी मिथी साजिश सी, उहनूं एक हुक्म होया सी हाईकमांड वल्लों, विचारे प्रधान दी की औकात है अपने आप, उहनूं जो हुक्म उहने करना ही करना, तो सारा सिख जगत इहदे बारे जाणदा।
ਸ਼ਿਪਰਾ ਜੀ, ਹੁਣ ਮਾਪਦੰਡ ਕੀ ਹੋਣਗੇ ਇੱਕ ਸਿੱਖ ਦੇ? ਅੱਜ ਕੋਈ ਸਿੱਖ ਆਵਾਜ਼ ਬੁਲੰਦ ਕਰਦਾ, ਅਗਰ ਕੋਈ ਸਿੱਖ ਜਿਹੜਾ ਕਿਸੇ ਮੰਨ ਲਓ ਪੰਥਕ ਹਸਤੀ ਦੇ ਉੱਪਰ ਉਂਗਲ ਉਠਾਉਂਦਾ, ਇਲਜ਼ਾਮ ਲਗਾਉਂਦਾ ਜਾਂ ਕੋਈ ਸਫਾਈ ਮੰਗਦਾ, ਸਪਸ਼ਟੀਕਰਨ ਮੰਗਦਾ, ਉਹਦੇ ਪਿੱਛੇ ਕਾਂਗਰਸ ਦਾ ਟੈਗ ਜਾਂ ਕਿਸੇ ਹੋਰ ਪਾਰਟੀ, ਆਮ ਆਦਮੀ ਪਾਰਟੀ ਦਾ ਟੈਗ, ਇਹਦਾ ਮਤਲਬ ਹੈ ਕਿ ਜੋ ਸਿੱਖ ਦੀ ਪਰਿਭਾਸ਼ਾ ਕੀ ਰਹਿ ਗਈ ਹੈ ਕਿ ਜੇਕਰ ਕੋਈ ਸ਼੍ਰੋਮਣੀ ਅਕਾਲੀ ਦਲ 'ਚ ਹੈ ਸਿਰਫ ਉਹ ਸਿੱਖ ਹੈ, ਅਤੇ ਜੇਕਰ ਕਿਸੇ ਹੋਰ ਪਾਰਟੀ ਦੇ ਨਾਲ ਹੈ ਉਹ ਸਿੱਖ ਨਹੀਂ ਹੈ? ਕੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ SGPC ਵੱਲੋਂ ਜਾਂ ਜਿਹੜੇ ਸਾਡੇ ਜਥੇਦਾਰ ਸਾਹਿਬ ਨੇ ਉਹਨਾਂ ਵੱਲੋਂ ਇਸ ਤਰ੍ਹਾਂ ਦੇ ਕੋਈ ਮਾਪਦੰਡ ਆ ਵੀ ਸਕਦੇ ਨੇ ਕਿ ਸਿੱਖ ਦੀ ਪਰਿਭਾਸ਼ਾ ਸਿਰਫ ਉਹ ਹੋਏਗੀ ਕਿ ਜੇਕਰ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਉਹ ਤਾਂ ਸਿੱਖ ਹੈਗਾ ਜੀ, ਲੇਕਿਨ ਜੇਕਰ ਸ਼੍ਰੋਮਣੀ ਅਕਾਲੀ ਦਲ ਤੋਂ ਬਗੈਰ ਕੋਈ ਆਵਾਜ਼ ਬੁਲੰਦ ਕਰਦਾ ਤਾਂ ਉਹ ਕਾਂਗਰਸੀ ਹੋ ਸਕਦਾ, ਆਮ ਆਦਮੀ ਪਾਰਟੀ ਦਾ ਹੋ ਸਕਦਾ, ਕਿਸੇ ਹੋਰ ਪਾਰਟੀ ਦਾ ਤਾਂ ਹੋ ਸਕਦਾ, ਪਰ ਉਹ ਸਿੱਖ ਨਹੀਂ ਹੋ ਸਕਦਾ। ਮੈਂ ਇਹਦੀ ਤੁਹਾਨੂੰ ਮਿਸਾਲ ਦਿੰਦਾ, ਹੁਣੇ ਵਾਪਰੀ। ਜਦੋਂ ਗੁਰਦਾਸਪੁਰ 'ਚ ਜਿਮਨੀ ਚੋਣ ਹੋਈ ਨਾ, ਉਸ ਵੇਲੇ ਜਿਹੜੇ ਸਾਡੇ ਪੰਜਾਬ ਦੇ ਇਸ ਵੇਲੇ ਸਹਿਕਾਰਤਾ ਮੰਤਰੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਹਨ, ਇਹਨਾਂ ਨੇ ਦੂਸਰੇ ਭਰਾ ਸੀ ਸਰਦਾਰ ਇੰਦਰਜੀਤ ਸਿੰਘ ਰੰਧਾਵਾ, ਉਹਨੂੰ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਕੀਤਾ ਗਿਆ, ਅਤੇ ਸ਼ਾਮਿਲ ਕੀਤਾ ਜਦੋਂ ਉਹਨੂੰ ਕੀਤਾ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ, ਅਤੇ ਉਦੋਂ ਬੜੇ ਗੁਣ ਗਾਏ ਸਰਦਾਰ ਸੰਤੋਖ ਸਿੰਘ ਦੇ ਵੀ ਉਹ ਬੜੇ ਵਧੀਆ ਸਿਆਸਤਦਾਨ ਸਨ, ਉਹ ਬੜੇ ਵਧੀਆ ਇਨਸਾਨ ਸਨ, ਇੰਦਰਜੀਤ ਸਿੰਘ ਉਹਨਾਂ ਦਾ ਬੇਟਾ ਹੈ, ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਬੜਾ ਮਜ਼ਬੂਤ ਹੋਏਗਾ। ਹੁਣ ਬਿਆਨ ਉਹਨਾਂ ਦੇ ਇਹ ਨੇ ਕਿ ਸੰਤੋਖ ਸਿੰਘ ਰੰਧਾਵਾ ਨੇ ਜਦੋਂ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ 'ਤੇ ਹਮਲਾ ਕੀਤਾ ਅਤੇ ਇੰਦਰਾ ਗਾਂਧੀ ਨੂੰ ਵਧਾਈ ਦਿੱਤੀ ਸੀ, ਇਸ ਕਰਕੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ 'ਤੇ ਪੇਸ਼ ਕੀਤਾ ਜਾਵੇ। ਜਿਹੜਾ ਉਹਦਾ ਸੰਤੋਖ ਸਿੰਘ ਰੰਧਾਵੇ ਦਾ ਪੁੱਤਰ ਅਕਾਲੀ ਦਲ ਵਿੱਚ ਸ਼ਾਮਿਲ ਹੋ ਗਿਆ, ਉਹ ਪਾਕ ਪਵਿੱਤਰ ਹੋ ਗਿਆ, ਜਿਹੜਾ ਕਾਂਗਰਸ ਵਿੱਚ ਆ ਉਹ ਦੋਸ਼ੀ ਹੋ ਗਿਆ। ਬਿਲਕੁਲ, ਇਹ ਮਿਸਾਲ ਤੁਹਾਡੇ ਸਾਹਮਣੇ ਆ। ਇਹ ਤਾਂ ਹੁਣ ਜਿਹੜਾ ਅਕਾਲੀ ਦਲ 'ਚ ਆ ਉਹ ਸਿੱਖ ਉਹਨੂੰ ਸਮਝਦੇ ਨੇ, ਅਤੇ ਜਿਹੜਾ ਅਕਾਲੀ ਦਲ ਵਿੱਚ ਨਹੀਂ ਉਹਨੂੰ ਸਮਝਦਾ ਇਹ ਤਾਂ ਸਿੱਖ ਨਹੀਂ ਹੈ, ਕਾਂਗਰਸੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਆ, ਇਹ ਬਾਦਲ ਪਰਿਵਾਰ ਦੀ ਨਹੀਂ। ਬਾਦਲ ਪਰਿਵਾਰ ਨੇ ਸਾਡੀਆਂ ਦੋ ਮਹਾਨ ਸੰਸਥਾਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੀ ਅਕਾਲ ਤਖ਼ਤ ਸਾਹਿਬ, ਇਹ ਦੋਵਾਂ 'ਤੇ ਬਾਦਲ ਪਰਿਵਾਰ ਕਾਬਜ ਹੋ ਗਿਆ। ਪ੍ਰਧਾਨ ਵੀ ਉਹ ਬਣਨਾ ਜਿਹਨੂੰ ਬਾਦਲ ਪਰਿਵਾਰ ਕਹੇਗਾ, ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਵੀ ਉਹ ਬਣੇਗਾ ਜਿਹਨੂੰ ਬਾਦਲ ਪਰਿਵਾਰ ਕਹੇਗਾ। ਅਤੇ ਇਸ ਕਰਕੇ ਵੀ ਇਸ ਵੇਲੇ ਹੁਣ ਸਿੱਖ ਦਾ ਸਰਟੀਫਿਕੇਟ ਦੇਣਾ ਅਤੇ ਬਾਦਲ ਪਰਿਵਾਰ ਕੋਲ ਆ ਗਿਆ, ਜਿੰਨਾ ਚਿਰ ਕੌਮ ਇਸ ਪਰਿਵਾਰ ਕੋਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਅਕਾਲ ਤਖ਼ਤ ਸਾਹਿਬ 'ਤੇ ਇਹਦਾ ਨਜਾਇਜ਼ ਕਬਜ਼ਾ ਨਹੀਂ ਹਟਾਉਂਦੀ, ਜਿਸ ਤਰ੍ਹਾਂ ਮੰਤਾਂ ਦੇ ਕਬਜ਼ੇ ਹਟਾਏ ਸੀ ਕੁਰਬਾਨੀਆਂ ਕਰਕੇ ਕੌਮ ਨੇ, ਉਸੇ ਤਰ੍ਹਾਂ ਇਹ ਤਾਂ ਹੁਣ ਮੰਤਾਂ ਤੋਂ ਵੀ ਭਾਰੂ ਹੋ ਗਏ ਜੀ। ਬਿਲਕੁਲ, ਇਹ ਤੁਹਾਡੇ ਮੁਤਾਬਕ ਤਾਂ ਬਹੁਤ ਜ਼ਰੂਰਤ ਜਾਗਰੂਕਤਾ ਦੀ ਕੌਮ ਦੇ ਵਿੱਚ, ਲੇਕਿਨ ਪਿਛਲੇ ਦਿਨਾਂ ਦੇ ਵਿੱਚ ਸ਼ਾਪਰਾ ਜੀ ਗੱਲ ਕਰੀਏ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਤਾਂ ਕਦੀ ਵੀ SGPC ਦੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਜੀ ਵੱਲੋਂ ਇੱਦਾਂ ਦਾ ਤਿੱਖਾ ਪ੍ਰਤੀਕਰਮ ਦਿੱਤਾ ਨਹੀਂ ਗਿਆ ਕੋਈ ਵੀ। ਗੁਰੂ ਗ੍ਰੰਥ ਸਾਹਿਬ ਜੀ ਦੇ ਦੋਖੀ ਲੱਭੇ ਜਾ ਰਹੇ ਨੇ, ਜਿੱਥੇ 'ਤੇ ਇਹਨਾਂ ਦਾ ਧੰਨਵਾਦ ਕਰਨਾ ਬਣਦਾ ਸੀ ਉੱਥੇ ਇਹ ਉਸ ਕਮੇਟੀ ਨੂੰ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਰੋਲ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਦੋਖੀ ਜਿਹੜੇ ਨੇ ਉਹ ਫੜੇ ਜਾ ਰਹੇ ਨੇ, ਉਹ ਬੇਨਕਾਬ ਹੋਣ ਲੱਗੇ ਨੇ, ਅਤੇ ਇਹਨਾਂ ਦਾ ਧੰਨਵਾਦ ਕਰਨ ਦੀ ਬਜਾਏ ਜਾਂ ਉਸ ਰਿਪੋਰਟ ਦਾ ਇੰਤਜ਼ਾਰ ਕਰਨ ਦੀ ਬਜਾਏ ਉਸ ਤੋਂ ਪਹਿਲਾਂ ਹੀ ਉਸ ਰਿਪੋਰਟ ਨੂੰ ਨਕਾਰ ਦੇਣਾ, ਕੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਧੋਖਾ ਕਰਨਾ ਨਹੀਂ? ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਆਸਥਾ ਨਾਲ ਮਾਣ ਮਰਜ਼ਾ ਨਾਲ ਕੋਈ ਵਾਸਤਾ ਨਹੀਂ। ਜਦੋਂ ਦੋਸ਼ੀ ਫੜੇ ਜਾਣਗੇ, ਜਿਨ੍ਹਾਂ ਨੇ ਗੋਲੀ ਚਲਾਈ, ਜਿਨ੍ਹਾਂ ਦੀ ਗੋਲੀ ਨਾਲ ਸਿੰਘ ਸ਼ਹੀਦ ਹੋਏ, ਅਤੇ ਗੋਲੀ ਚਲਾਈ ਅਤੇ ਉਹਨਾਂ ਨੇ ਉਹਨਾਂ ਅਧਿਕਾਰੀਆਂ ਦੇ ਹੁਕਮ ਨਾਲ, ਅਤੇ ਅਧਿਕਾਰੀਆਂ ਦੇ ਮਗਰ ਹੁਕਮ ਸਰਕਾਰ ਦਾ ਸੀ, ਜਲ੍ਹਿਆਂਵਾਲੇ ਬਾਗ ਵਿੱਚ ਜਿਹੜੀ ਗੋਲੀ ਚੱਲੀ ਸੀ ਉਹ ਸਿਪਾਹੀਆਂ ਨਹੀਂ ਸੀ ਚਲਾਈ, ਪਿਛਲੇ ਪਾਸੇ ਹੁਕਮ ਮਿਲਿਆ ਸੀ ਅਤੇ ਫਿਰ ਚਲਾਈ ਸੀ। ਉਸ ਵੇਲੇ ਜਿਹੜੇ ਗ੍ਰਹਿ ਮੰਤਰੀ ਸੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਨ, ਉਹ ਜ਼ਿੰਮੇਵਾਰੀ ਸਰਦਾਰ ਸੁਖਬੀਰ ਸਿੰਘ ਬਾਦਲ 'ਤੇ ਜਾਂਦੀ ਆ। ਚੰਗੀ ਗੱਲ ਸੀ ਜਦੋਂ ਇਹ ਗ੍ਰਹਿ ਮੰਤਰੀ ਸਨ, ਸਰਕਾਰ ਅਕਾਲੀ ਦਲ ਦੀ ਸੀ, ਜਿਹੜੇ ਦੋਸ਼ੀ ਅਫਸਰ ਸੀ ਜਿਨ੍ਹਾਂ ਨਾਮ ਸਿਮਰਨ ਕਰਦੇ ਹੋਏ ਸ਼ਾਂਤਮਈ ਤੌਰ 'ਤੇ ਬੈਠੇ ਹੋਏ ਸਿੰਘਾਂ 'ਤੇ ਗੋਲੀ ਚਲਾਈ ਸੀ, ਉਸ ਅਫਸਰ 'ਤੇ 302 ਦਾ ਪਰਚਾ ਦਿੰਦੇ ਅਤੇ ਇਹਨਾਂ ਨੂੰ ਮਾਨਤਾ ਮਿਲਦੀ ਵੀ ਵਾਕਿਆ ਇਹ ਗੁਰੂ ਗ੍ਰੰਥ ਸਾਹਿਬ ਵਿੱਚ ਇਹਨਾਂ ਦੀ ਆਸਥਾ ਹੈ, ਇਹ ਗੁਰੂ ਗ੍ਰੰਥ ਸਾਹਿਬ ਦਾ ਮਾਣ ਸਤਿਕਾਰ ਕਾਇਮ ਰੱਖਣ ਵਾਲੀ ਪਾਰਟੀ ਆ, ਇਹ ਪੰਥਕ ਪਾਰਟੀ ਆ। ਪਰ 15 ਵਿੱਚ ਇਹ ਘਟਨਾ ਵਾਪਰੀ ਅਤੇ 17 ਤੱਕ ਸਰਕਾਰ ਇਹਨਾਂ ਦੀ ਰਹੀ, ਇਹਨਾਂ ਨੇ ਕਿਸੇ ਦੋਸ਼ੀ ਨੂੰ ਕਿਤੇ ਉਂਗਲ ਨੂੰ ਚੀਰ ਵੀ ਨਹੀਂ ਆਇਆ,
ਇਹ ਤੁਸੀਂ ਅੰਦਾਜ਼ਾ ਲਾ ਲਓ ਵੀ ਇਹ ਕਿੰਨੇ ਗੁਰੂ ਗ੍ਰੰਥ ਸਾਹਿਬ ਦੇ ਹਿਤੈਸ਼ੀ ਆ, ਇਹਨਾਂ ਨੂੰ ਤਾਂ ਸਿਰਫ ਆਪਣਾ ਰਾਜ ਭਾਗ ਚਾਹੀਦਾ ਹੈ ਅਤੇ ਉਹਨੂੰ ਇਹਨਾਂ ਬਚਾਉਣ ਵਾਸਤੇ ਹਰੇ ਹੁਣ ਹੱਥ ਕੰਡੇ ਵਰਤ ਰਿਹਾ। ਬਿਲਕੁਲ ਸ਼ਬਰ ਜੀ, ਪਿਛਲੇ ਦਿਨੀ ਜਦੋਂ ਡੇਰਾ ਸਿਰਸਾ ਜਿਹੜਾ ਇੱਕ ਝੂਠੇ ਡੇਰੇ ਸੀ ਬਲਾਤਕਾਰੀ ਸਾਹ ਦਾ, ਜਦ ਉਹਦੇ ਭਗਤਾਂ ਦਾ ਉਹਦੇ ਪ੍ਰੇਮੀਆਂ ਦਾ ਇਹਦੇ ਵਿੱਚ ਨਾਮ ਖੁੱਲ੍ਹ ਕੇ ਆ ਗਿਆ, ਕੀ ਕਾਰਨ ਹੈ, ਕੀ ਐਸੀ ਵਿਡੰਬਨਾ, ਕਾਹਦਾ ਡਰ ਸੀਗਾ ਕਿ ਐਸ ਜੀ ਪੀ ਸੀ ਵੱਲੋਂ ਇੱਕ ਵਾਰ ਵੀ ਨਿੰਦਿਆ ਨਹੀਂ ਕੀਤੀ ਗਈ, ਐਸ ਜੀ ਪੀ ਸੀ ਦੇ ਪ੍ਰਧਾਨ ਨੇ ਇੱਕ ਵਾਰੀ ਵੀ ਆ ਬੈਠ ਕੇ ਇਹ ਨਹੀਂ ਕਿਹਾ ਹੈਗਾ ਕਿ ਇਹਨਾਂ ਦੇ ਖਿਲਾਫ਼ ਜੋ ਡੇਰਾ ਪ੍ਰੇਮੀ ਫੜੇ ਗਏ ਨੇ ਉਹਨਾਂ ਦੇ ਖਿਲਾਫ਼ ਸਖ਼ਤ ਕਾਰਵਾਈ ਹੋਵੇ, ਕਿ ਉਸ ਮੌਕੇ ਕੋਈ ਵੀ ਇੱਦਾਂ ਇਜਲਾਸ ਸੱਦਣਾ ਨਹੀਂ ਸੀ ਚਾਹੀਦਾ ਕਿ ਐਡਾ ਵੱਡਾ ਕੰਮ ਹੋ ਗਿਆ, ਗੁਰੂ ਸਾਹਿਬ ਦੇ ਜਿਹੜੇ ਦੋਖੀ ਨੇ ਉਹ ਫੜੇ ਗਏ ਨੇ, ਡੇਰਾ ਪ੍ਰੇਮੀ ਜਿਹੜੇ ਨੇ ਉਹਨਾਂ ਨੂੰ ਬੇਨਕਾਬ ਕੀਤਾ ਜਾਵੇ, ਸਰਕਾਰ ਦੇ ਉੱਤੇ ਕੋਈ ਪ੍ਰੈਸ਼ਰ ਬਣਾਉਣ ਦੀ ਗੱਲ ਕੀਤੀ ਜਾਵੇ, ਇਹ ਕੀ ਕਾਰਨ ਹੈ ਕਿ ਡੇਰਾ ਪ੍ਰੇਮੀਆਂ ਦੀ ਇੱਕ ਵਾਰ ਵੀ ਗੋਬਿੰਦ ਸਿੰਘ ਜੀ ਲੌਂਗੋਵਾਲ ਚਾਹੇ ਪ੍ਰਧਾਨ ਜੀ ਹੋਣ ਚਾਹੇ ਸਾਡੇ ਜਥੇਦਾਰ ਸਾਹਿਬ ਹੋਣ ਸ੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਵੱਲੋਂ ਕਿਸੇ ਵੱਲੋਂ ਵੀ ਨਿੰਦਾ ਨਹੀਂ ਕੀਤੀ ਗਈ ਕਿ ਫੜਿਆ ਗਿਆ, ਚੰਗਾ ਹੋਇਆ ਔਰ ਇਹਨਾਂ ਨੇ ਕੰਮ ਬਹੁਤ ਮਾੜਾ ਕੀਤਾ, ਕੀ ਵਜ੍ਹਾ? ਨਹੀਂ, ਵਜ੍ਹਾ ਉਹੀ ਤੁਹਾਡੇ ਸਾਹਮਣੇ ਆ, ਜਿਹੜੀ ਇਲੈਕਸ਼ਨ ਹੋਈ 2017 ਵਿੱਚ ਉਹਦੇ ਵਿੱਚੋਂ ਡੇਰੇ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਹਮਾਇਤ ਕਰਦੇ ਹਾਂ। ਆਪਣੇ ਉਹਨਾਂ ਨੇ ਸਮਰਥਕਾਂ ਨੂੰ, ਜਿਹੜੇ ਡੇਰੇ ਪ੍ਰੇਮੀ ਸੀ, ਉਹਨਾਂ ਸਾਰਿਆਂ ਨੂੰ ਕਿਹਾ ਵੀ ਤੁਸੀਂ ਅਕਾਲੀ ਦਲ ਨੂੰ ਵੋਟਾਂ ਪਾਉਣੀਆਂ ਨੇ ਅਤੇ ਇਹਨਾਂ 'ਤੇ ਸਿਆਸੀ ਖੇਡ ਖੇਡਣੀ ਹੈ, ਇਹਨਾਂ ਨੂੰ ਧਾਰਮਿਕ ਕਿਸੇ ਕਾਰਜਾਂ 'ਤੇ ਕੋਈ ਵਾਸਤਾ ਨਹੀਂ, ਜਰਾਨਾ ਹੈ ਉਹਨਾਂ ਕੋਲ ਵੋਟਾਂ ਲਈਆਂ ਹੋਈਆਂ ਨੇ। ਜਿਹੜਾ ਅਕਾਲ ਤਖਤ ਸਾਹਿਬ ਦੇ ਸਿਧਾਂਤ ਨੂੰ ਇੱਕ ਪਾਸੇ ਛੱਡ ਕੇ ਰਾਮ ਰਹੀਮ ਨੂੰ ਮੁਆਫ਼ ਕਰ ਸਕਦੇ ਨੇ, ਉਹ ਤੋਂ ਤੁਸੀਂ ਆਸ ਕੀ ਕਰਦੇ ਹੋ ਵੀ ਉਹ ਰਾਮ ਰਹੀਮ ਦੇ ਚੇਲਿਆਂ 'ਤੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ ਕਦੀ ਉਹਦੀ ਨਿੰਦਿਆ ਕਰਨਗੇ? ਜੀ ਬਿਲਕੁਲ, ਗੱਲ ਤਾਂ ਫਿਰ ਉਹੀ ਆ ਗਈ ਕਿ ਫਿਰ ਸਿੱਖੀ ਸਿਧਾਂਤਾਂ 'ਤੇ ਐਸ ਜੀ ਪੀ ਸੀ ਜਾਂ ਜਥੇਦਾਰ ਸਿੱਖੀ ਸਿਧਾਂਤਾਂ ਦੇ ਮਾਪਦੰਡ 'ਤੇ ਜਦ ਖਰੇ ਨਹੀਂ ਉਤਰਦੇ ਤਾਂ ਉਹਨਾਂ ਦੇ ਵੱਲੋਂ ਕੀਤਾ ਗਿਆ ਜੋ ਵੀ ਐਲਾਨ ਹੈ ਜਾਂ ਉਹਨਾਂ ਵੱਲੋਂ ਜੋ ਕੀਤੀ ਗਈ ਇਸ ਵੇਲੇ ਜੋ ਨਕਾਰੀ ਗਈ ਰਿਪੋਰਟ ਹੈ, ਉਹਦਾ ਸਿੱਖ ਸੰਗਤ 'ਤੇ ਕੀ ਅਸਰ ਹੋਏਗਾ? ਵੇਖੋ ਜੀ, ਸਿੱਖ ਜਗਤ ਸਭ ਕੁਝ ਜਾਣਦਾ ਹੈ, ਇਹ ਰਿਪੋਰਟ ਆ ਲੈਣ ਦਿਓ, ਸਾਰਾ ਸੱਚ ਲੋਕਾਂ ਦੇ ਸਾਹਮਣੇ ਆ ਜਾਣਾ ਹੈ। ਇਹ ਜਿਹੜਾ ਪਰਿਵਾਰ ਕਬਜ਼ਾ ਹੋਇਆ ਹੋਇਆ ਹੈ ਇਹ ਨਹੀਂ ਰਹਿਣਾ, ਇਹ ਸੰਗਤ ਨੇ ਇਹਨੂੰ ਬਰਦਾਸ਼ਤ ਨਹੀਂ ਕਰਨਾ। ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ, ਅਫਸੋਸ ਇਸ ਗੱਲ ਦਾ ਕਿ ਢੰਡੋਰਾ ਦਿੰਦੇ ਆ ਵੀ ਫਲਾਣਾ ਅਕਾਲ ਤਖਤ ਸਾਹਿਬ ਤੋਂ ਮੁਨਕਰਿਆ। ਮੈਂ ਕਹਿੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੁਦ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨ ਰਹੀ। 2029 ਮਾਰਚ 2000 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਹਦਾਇਤ ਜਾਰੀ ਹੋਈ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਜਥੇਦਾਰ ਸਿੰਘ ਸਾਹਿਬ ਭਾਈ ਜੋਗਿੰਦਰ ਸਿੰਘ ਜੀ ਉਦੋਂ ਸਨ ਜਥੇਦਾਰ ਅਕਾਲ ਤਖਤ ਸਾਹਿਬ ਦੇ, ਅਤੇ ਉਹਨਾਂ ਨੇ ਇੱਕ ਲਿਖਤੀ ਹਦਾਇਤ ਕੀਤੀ ਸੀ ਭਈ ਅਕਾਲ ਤਖਤ ਸਾਹਿਬ ਅਤੇ ਬਾਕੀ ਤਖਤਾਂ ਦੇ ਜਥੇਦਾਰ ਸਾਹਿਬਾਨ, ਜਿਹੜੇ ਪੰਜਾਬ ਤਖਤ ਨੇ ਉਹਨਾਂ ਦੇ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ, ਉਹਨਾਂ ਦੀ ਸੇਵਾ ਮੁਕਤੀ, ਉਹਨਾਂ ਦੀ ਯੋਗਤਾ ਵਾਸਤੇ ਜਿਹੜੇ ਆ ਇੱਕ ਪੰਥਕ ਵਿਦਵਾਨਾਂ ਦਾ ਇੱਕ ਪੈਨਲ ਤਿਆਰ ਕੀਤਾ ਜਾਵੇ ਅਤੇ ਉਹ ਇਹਦੀ ਇੱਕ ਨਿਜ਼ਾਮਲੀ ਬਣਾਉਣ ਕਿ ਕਿਸ ਤਰ੍ਹਾਂ ਅਸੀਂ ਇਹਨਾਂ ਦੀ ਨਿਯੁਕਤੀ ਕਰਨੀ ਆ ਅਤੇ ਇਹਨਾਂ ਦਾ ਅਧਿਕਾਰ ਖੇਤਰ ਕੀ ਆ। ਕੋਈ ਇੱਦਾਂ ਦਾ ਪ੍ਰਬੰਧ ਕੀਤਾ ਜਾਵੇ ਕਿ ਕੋਈ ਸਿਆਸੀ ਧਿਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆਪਣੇ ਨਿੱਜੀ ਹਿੱਤਾਂ ਲਈ ਵਰਤ ਨਾ ਸਕੇ। ਨਾਲ ਉਹਨਾਂ ਇਹ ਕਿਹਾ ਸੀ ਵੀ ਜਿਹੜਾ ਗੁਰਦੁਆਰਾ ਐਕਟ 1925 ਆ ਉਹਦੀ ਘੋਖ ਪੜਤਾਲ ਕੀਤੀ ਜਾਵੇ, ਜੇ ਕਿਤੇ ਉਹਦੇ ਵਿੱਚ ਅਜਿਹੀ ਤਰਮੀਮ ਕਰਨ ਵਾਲੀ ਆ ਜਿਹੜੀ ਸਿੱਖ ਸਿਧਾਂਤ ਦੇ ਉਲਟ ਜਾਂਦੀ ਹੋਵੇ ਅਤੇ ਉਸ ਤਰਮੀਮ ਨੂੰ ਵੀ ਕਰਵਾਉਣ ਦਾ ਯਤਨ ਕੀਤਾ ਜਾਵੇ। ਪਰ ਅੱਜ 18 ਸਾਲ ਹੋ ਗਏ, ਸ਼੍ਰੋਮਣੀ ਕਮੇਟੀ ਦੇ ਕਈ ਪ੍ਰਧਾਨ ਬਣੇ, ਕਿਸੇ ਨੇ ਉਸ ਹਦਾਇਤ ਵੱਲ ਧਿਆਨ ਨਹੀਂ ਦਿੱਤਾ। ਜੀ ਬਿਲਕੁਲ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਮੁਨਕਰ ਖੁਦ ਹੀ ਐਸ ਜੀ ਪੀ ਸੀ ਹੈ, ਉਹਨਾਂ ਨੇ ਹੀ ਜੋ ਜਥੇਦਾਰ ਸਾਹਿਬਾਨ ਨੇ ਸ੍ਰੀ ਅਕਾਲ ਤਖਤ ਸਾਹਿਬ ਉਹਨਾਂ ਦੇ ਹੁਕਮਾਂ ਨੂੰ ਨਹੀਂ ਮੰਨਿਆ, ਜਦ ਉਹਨਾਂ ਦੇ ਹੁਕਮਾਂ ਅਦੂਲੀ ਕਰ ਹੀ ਚੁੱਕਿਆ ਤਾਂ ਫਿਰ ਸੰਗਤ ਜਿਹੜੀ ਹੈ ਉਹਨਾਂ ਨੂੰ ਇਹ ਕੀ ਸੰਦੇਸ਼ ਦੇ ਸਕਦੇ ਆ? ਬਹੁਤ ਵੱਡੀ ਗੱਲ ਛਪਰਾਜ ਤੁਸੀਂ ਇਹ ਦੱਸੀ ਹੈ, ਲੇਕਿਨ ਇਹਦੇ ਨਾਲ ਜੋ ਹੁਣ 25 ਤਾਰੀਖ ਵਾਲੇ ਦਿਨ ਵਾਪਰਿਆ, ਉਸ 25 ਤਾਰੀਖ 25 ਅਗਸਤ ਦੀ ਘਟਨਾ ਨੂੰ ਲੈ ਕੇ ਜਦੋਂ ਤੁਸੀਂ ਵਾਕਆਊਟ ਕਰਕੇ ਬਾਹਰ ਆਏ ਅਤੇ ਕੀ ਤੁਹਾਡੇ ਨਾਲ ਹੋਰ ਜਿਹੜੇ ਸੀਗੇ ਮੈਂਬਰ ਉਹ ਵੀ ਸਹਿਮਤ ਸੀ? ਤੁਹਾਡੇ ਜੋ ਮੁੱਦਾ ਤੁਸੀਂ ਚੁੱਕਿਆ, ਜਿਸ ਚੀਜ਼ ਦਾ ਤੁਸੀਂ ਵਿਰੋਧ ਕੀਤਾ, ਕੀ ਉਹਦੇ ਨਾਲ ਹੋਰ ਮੈਂਬਰਾਂ ਦੀ ਵੀ ਇਹਦੇ ਵਿੱਚ ਹਾਮੀ ਸੀ? ਨਹੀਂ ਜੀ, ਕਿਸੇ ਦੀ ਕੋਈ ਹਾਮੀ ਨਹੀਂ, ਉਹਨਾਂ 'ਤੇ ਤਾਂ ਬਖਸ਼ਿਸ਼ ਕੀਤੀ ਹੋਈ ਆ, ਬਾਦਲ ਪਰਿਵਾਰ ਨੇ ਉਹਨਾਂ ਨੂੰ ਅੰਤਰ ਕਮੇਟੀ ਮੈਂਬਰ ਬਣਾਇਆ। ਉਹਨਾਂ 'ਤੇ ਮਾਲਕ ਦਾ ਹੁਕਮ ਮੰਨਣਾ, ਉਹਨਾਂ ਲਈ ਨਾ ਕਿਸੇ ਸਿਧਾਂਤ ਦੀ ਗੱਲ ਲੋੜ ਆ ਉਹਨਾਂ ਨੂੰ, ਨਾ ਉਹਨਾਂ ਨੂੰ ਕੋਈ ਮਾਣ ਮਰਿਆਦਾ ਲੋੜ ਆ। ਜੋ ਉਹਨਾਂ ਨੂੰ ਉੱਥੋਂ ਹੁਕਮ ਹੋਇਆ
उस हुक्म के अधीन उन्होंने सारी कार्रवाई करनी है, उन्होंने तो आस भी कोई नहीं जी। बिल्कुल, पर हुण हालात जिहड़े ने जिस तरह तुसीं दस रहे हो उस पर संगत का विश्वास भरोसा एस जी पी सी के उत्ते कायम रहेगा कि जिस तरह दावा करते हैं कि एस जी पी सी जो फैसले लै रही है ये फिर उन्होंने कि एक हुण भुलेखा रह गया कि एस जी पी सी जो कर रही है वो सिख संगत जी है बड़े गौर नाल सुनती और एस जी पी सी के कहण के उपर सिख संगत जी है वह उस तरह का रिएक्शन भी दिंदी है। नहीं जी, ये तो हुण सिख मजबूर ने कर समय की डीक विच ने, पर कोई भी जिहड़ा हुण श्रोमणी कमेटी वालों जिहड़ी कोई गल हुंदी आ क्योंकि इन्हां दा प्रचार साधन जिहड़ा वह पी टी सी आ, तो हुण संगत ते पी टी सी वेंदी नहीं, इन्हां जिहड़े प्रोग्राम पी टी सी ते आउंदे ने संगत समझदी आ भी इह ते सारा बादल परिवार का चैनल आ ते उन्हां दीआं गल्लां होणीआं ने, इस करके हुण सिख जगत तुसीं वेखो दूजिआं चैनलां ते जद जी पंजाब हरियाणा जिहड़ा उन्हां दा चैनल आ उस चैनल ने एक विचार चर्चा रखी जिहदे विच उहदा विशा सी भई कि किसी लालच अधीन हो के ये भाई हिम्मत सिंह जिहड़ा अपने बयान तो पलटिया उहदे ते बहस हुई, सिख विद्वान भी उसी उहदे विच पार्टियां दे जिहड़े नुमाइंदे सन वह भी आए हुए सी, ते लोकां कोल उन्हां ने सवाल पुछया ते जिहड़ा सवाल पुछया सी उहदे विच 97% संगत ने यह गल कही सी कि भाई हिम्मत सिंह लालच विच आण के ते फिर उन्हें बयान पलटिया, केवल 3% जिहड़े सी उन्होंने कहा सी भी ये गल सही नहीं कि अज 97% सिख जिहड़े ने वह श्रोमणी गुरद्वारा प्रबंधक कमेटी के विरोध में ने। जी बिल्कुल छपरा जी, हुण जिहड़े संगत के फैसले ने जां संगत की जज्बा है जां संगत के जज्बात ने, मैं गल करां तां बरगाड़ी मोर्चे की, तो बरगाड़ी मोर्चा भी कि एस जी पी सी नूं जां जथेदारां नूं दिखाई नहीं दे रहा, एक संगत की आवाज़ है, एक लगातार अज 90 दिन के आस पास होण जा रहा है उत्थे संगत जिहड़ी है रात दिन बरगाड़ी मोर्चे दे विच इंसाफ लई डटी हुई है कि एस जी पी सी नूं दिखाई नहीं दे रहा, संगतां दा जोश संगतां दी आवाज़ जो गुरु महाराज दीआं अरदासां रोज़ाना उत्थे बैठ के कर रहे ने और एस जी पी सी उत्थे अखां बंद करके कन्न बंद करके क्यों बैठी। एस जी पी सी कोल आ राजहट, इस वेले श्रोमणी कमेटी दे काबज आ बादल धड़ा, इस करके बादल दल तो कभी भी ये नहीं चाहूगा भी वह जेड़े बरगाड़ी वाला मोर्चा सफल होवे वह तो इनू ये सर्टिफिकेट देंगे भी ये तो जी कांग्रेस के बंदे ने, वो कहणगे जी इनू कांग्रेस वालों फंड आ रहा है, इस करके उन्होंने कोई असर नहीं, ये जिन्ना चिर मोर्चा मर्जी चले अकाली दल के मूँह जां श्रोमणी कमेटी के मूँह तो वो हक में कभी भी एक शब्द नहीं निकल सकता। जी बिल्कुल, उन्होंने हक के कभी कोई शब्द तो नहीं निकल सकता, लेकिन इतने एक गल तो होर भी सामने आ रही कि यह हुण जो हो रहा है आने वाले समय च भी होगा एस जी पी सी के प्रधान गोबिंद सिंह लौंगोवाल वालों ये हुण जो आवाज़ा निकलनगियां किस के हक च निकलनगियां तो किस के खिलाफ दे विच उतों हुक्मनामे जारी होंगे। नहीं जी, हुक्मनामा तो अकाल तख्त साहब तो वह जारी होना जो बादल परिवार कहेगा, कोई मतलब नहीं होर होता, जिन्ना चिर ये सिस्टम नहीं बदलिया जाता ये निजाम नहीं बदलिया जाता, क्योंकि अंतरंग कमेटी ने ही अकाल तख्त साहब का जथेदार तो होरना तख्तों के जथेदार नियुक्त करने ने, हालांकि साढ़े गुरद्वारा एक्ट 1925 अजी व्यवस्था कोई नहीं, पर क्योंकि हुण असल तो जिहड़ा सरबत खालसा है सरबत खालसा जिहड़ा उन्हें अकाल तख्त साहब का जथेदार मुकर करना हुंदा ते फिर वह सरबत खालसे विच जिहड़े गुरमते सोधे जांदे आ ते फिर वह हुक्मनामे बनते आ जिहदे वास्ते जथेदार जगिंदर सिंह उन्होंने हदायत जारी की 2000 भई ये विधि विधान बनाया जाए, वह विधि विधान नहीं बन देना श्रोमणी अकाली दल ने, मैं माफ करो बादल दल ने, श्रोमणी अकाली दल नहीं बादल दल ने, वह विधि विधान नहीं बन देना, यह विधि विधान उस दिन बनूगा जिस दिन दोबारा चोण हो के ते इत्थे जिहड़े ने पंथक सोच वाले जिहड़े उम्मीदवार आ वह सफल होणगे, जिन्ना चिर बादल दल कब्ज आ उन्ना चिर तो हुक्मनामा उहो ही होगा यारी जिहड़ा बादल परिवार कहेगा। जी सुखजिंदर सिंह रंधावा दे उपर जो एक्शन किया जा रहा एस जी पी सी वालों तुसीं उहनूं जायज़ मानदे हो? वेखो उहदे ते दोष लाया भी इन्ने बाणी दी पंक्ति नूं गलत बोलिया, हो सकता बोलिया होगा गलत, मैं नहीं कहिंदा क्योंकि वह सियासी बंदा है गुरबाणी दे जिहड़े लगा मात्रा नहीं जानता होगा, मैं दस दिना जिहड़े साडे प्रचारक ने साडे जिहड़े कई ग्रंथी ने कई साडे सुलझे सज्जन बोलन लग्या, अज ही एक सज्जन अकाली दल दा कोर कमेटी दा मैंबर सी
ਅੱਜ ਅਸੀਂ ਭੋਗ 'ਤੇ ਬੈਠੇ ਹੋਏ ਸੀ ਅਤੇ ਉੱਥੇ ਉਹਨੇ ਕਹਿਤਾ ਕੇਲ ਕਰੇਂਦੇ ਹੰਸ ਨੂੰ ਚਿੰਤੇ ਬਾਜ ਪਏ। ਅੱਜ ਅਸੀਂ ਇੱਕ ਭੋਗ 'ਤੇ ਇਕੱਠੇ ਹੋਏ ਸੀ ਪਿੰਡ ਛੋਟੇਪੁਰ ਵਿੱਚ, ਸਰਦਾਰ ਤਰਲੋਕ ਸਿੰਘ ਛੋਟੇਪੁਰ ਦੇ ਭਰਾ, ਉਹਨਾਂ ਦੇ ਵੱਡੇ ਭਰਾ ਦਾ ਭੋਗ ਸੀ ਅਤੇ ਉੱਥੇ ਇੱਕ ਅਕਾਲੀ ਦਲ ਦੀ ਯੂਥ ਵਿੰਗ ਦੇ ਕੋਰ ਕਮੇਟੀ ਦਾ ਮੈਂਬਰ, ਉਹਨੇ ਬੋਲਦਿਆਂ ਗੱਲ ਕਹੀ ਭਾਈ ਕੇਲ ਕਰੇਂਦੇ ਹੰਸ ਨੂੰ ਚਿੰਤੇ ਬਾਜ ਪਏ, ਗਲਤ ਬੋਲ ਗਿਆ। ਅਤੇ ਕੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਐਡੀਆਂ ਛੋਟੀਆਂ ਗਲਤੀਆਂ 'ਤੇ ਸਜ਼ਾ ਦੇਗਾ? ਇਹ ਲੰਮੀਆਂ ਲਾਈਨਾਂ ਲੱਗ ਜਾਣਗੀਆਂ। ਗੱਲ ਕਰੀਏ ਗੁਰਬਾਣੀ ਦੇ ਤੁੱਕਾਂ ਦੀ, ਗਲਤ ਬੋਲਣ ਦੀ, ਤਾਂ ਉਹ ਤਾਂ ਗੋਬਿੰਦ ਸਿੰਘ ਲੌਂਗੋਵਾਲ ਵੀ ਬੋਲ ਚੁੱਕੇ ਆ, ਅਤੇ ਉਹਦੇ 'ਤੇ ਕੋਈ ਐਕਸ਼ਨ ਕਿਉਂ ਨਹੀਂ ਹੋਇਆ? ਤੁਸੀਂ ਬੜੀ ਵਧੀਆ ਗੱਲ ਕੀਤੀ ਕਿ ਜਦੋਂ ਇਹ ਪ੍ਰਧਾਨ ਬਣਿਆ ਹੀ ਆ ਅਤੇ ਉਦੋਂ ਨੇ ਗੁਰਬਾਣੀ ਦੀ ਗਲਤ ਜਿਹੜੀ ਸੀ ਪੰਕਤੀ ਬੋਲ ਦਿੱਤੀ। ਕਿੱਡਾ ਚੰਗਾ ਹੁੰਦਾ ਵੀ ਸੁਰਿੰਦਰ ਸਿੰਘ ਰੰਧਾਵਾ ਨੂੰ ਤਲਬ ਕਰਨ ਤੋਂ ਪਹਿਲਾਂ ਅਕਾਲ ਤਖਤ ਦਾ ਜਥੇਦਾਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਤਲਬ ਕਰਦਾ, ਅਤੇ ਆਉਣ ਵਾਲੇ ਸਮੇਂ ਲਈ ਇੱਕ ਮਿਸਾਲ ਬਣ ਜਾਂਦੀ ਭਾਈ। ਜਿੱਦਾਂ ਸਿੰਘਾਂ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਤੀਰ ਨਾਲ ਸਿੰਘਾਂ ਦਾ ਆਪਣਿਆਂ ਦਾ ਵੇਖਣ ਵਾਸਤੇ ਵੀ ਮਰਜ਼ਾਦਾਰ ਕਿੰਨੇ ਪੱਕੇ ਨੇ, ਉਹ ਕਿਸੇ ਮਜ਼ਾਰ 'ਤੇ ਗੁਰੂ ਸਾਹਿਬ ਨੇ ਤੀਰ ਨਾਲ ਨਮਸਕਾਰ ਕੀਤੇ ਸੀ ਅਤੇ ਸਿੰਘਾਂ ਨੇ ਕਿਹਾ ਸੀ ਵੀ ਗੁਰੂ ਸਾਹਿਬ ਜੀ ਤੁਸੀਂ ਤਨਖਾਹੀਏ ਹੋ, ਅਤੇ ਆਪਣੇ ਘਰ ਤੋਂ ਗੱਲ ਸ਼ੁਰੂ ਹੁੰਦੀ ਤਾਂ ਬੜੀ ਚੰਗੀ ਗੱਲ ਸੀ, ਪਰ ਕਿ ਇੱਥੇ ਕਿਉਂਕਿ ਗਲਤੀ ਉਹ ਹੋਣੀ ਆ ਜੋ ਬਦਲ ਪਰਿਵਾਰ ਕਹੇਗਾ, ਜਿਸ ਦਰ ਤਰਨ ਦੇ ਕੀ ਵਸਿਆ। ਆਉਣ ਵਾਲੇ ਸਮੇਂ ਦੇ ਵਿੱਚ ਜੋ ਹਾਲਾਤ ਦੱਸ ਰਹੇ ਸੀ, ਜਿਸ ਤਰ੍ਹਾਂ ਇਸ਼ਾਰਾ ਹੋ ਰਿਹਾ ਸੀ ਕਿ ਸ਼੍ਰੋਮਣੀ ਅਕਾਲ ਜੋ SGPC ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਬਦਲਣ ਦੇ ਮੂਡ 'ਚ ਹੈ, ਕੁਛ ਇਸ ਤਰ੍ਹਾਂ ਦੀ ਉੱਥੇ ਆਉਣ ਵਾਲੇ ਸਮੇਂ 'ਚ ਭਵਿੱਖ ਦੇ ਵਿੱਚ ਦੇਖਿਆ ਜਾ ਸਕਦਾ ਕਿ ਜੋ ਜਥੇਦਾਰ ਗੁਰਬਚਨ ਸਿੰਘ ਆ ਬਹੁਤ ਜਲਦੀ ਅਦਲਾ ਬਦਲੀ ਕੁਛ ਹੋ ਜਾਵੇ? ਵੇਖੋ ਜੀ, ਗੱਲ ਤਾਂ ਆ ਵੀ ਜਦੋਂ ਪਰਿਵਾਰ ਬਦਲ ਪਰਿਵਾਰ ਸਮਝੇਗਾ ਵੀ ਹੁਣ ਸਾਡੇ ਹਿੱਤਾਂ ਦੀ ਪੂਰਤੀ, ਵੈਸੇ ਇਹਦੂ ਚੰਗਾ ਬੰਦਾ ਉਹਨਾਂ ਨੂੰ ਮਿਲ ਨਹੀਂ ਸਕਦਾ। ਜਥੇਦਾਰ ਗੁਰਬਚਨ ਸਿੰਘ ਜੀ ਹੋਣਾ ਤੋਂ ਚੰਗਾ ਬੰਦਾ ਉਹਨਾਂ ਨੂੰ ਹੋਰ ਕੋਈ ਨਹੀਂ ਮਿਲ ਸਕਦਾ, ਸ਼ਾਇਦ ਕੋਈ ਹੋਰ ਇਹ ਤੋਂ ਚੰਗਾ ਉਹਨਾਂ ਨੇ ਲੱਭਿਆ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ। ਜਦੋਂ ਚਾਹੁਣਗੇ ਬਦਲਿਆ ਜਾ ਸਕਦਾ, ਅੰਤਰੰਗ ਕਮੇਟੀ ਨੂੰ ਹੁਕਮ ਕਰਨਗੇ, ਮੈਂ ਉਹਦਾ ਜਿੰਨਾ ਮਰਜ਼ੀ ਵਿਰੋਧ ਕਰਾਂ, ਅੰਤਰੰਗ ਕਮੇਟੀ ਨੇ ਜਿਹੜੀ ਪ੍ਰਵਾਨਗੀ ਦੇ ਦੇਣੀ ਆ ਉਹਨੇ ਜਥੇਦਾਰ ਬਣ ਜਾਣਾ। ਬਿਲਕੁਲ ਸੁਸ਼ਾਪੁਰਾ ਜੀ, ਫਿਰ ਆਖਿਰ ਸੰਗਤਾਂ ਨੂੰ, ਸਾਡੇ ਦਰਸ਼ਕਾਂ ਨੂੰ ਕੀ ਸੁਝਾਅ ਕੀ ਦੇਣਾ ਚਾਹੁੰਦੇ ਹੋ? ਤੁਸੀਂ SGPC ਮੈਂਬਰ ਹੋ, ਤੁਸੀਂ ਇਸ SGPC ਦੇ ਆਫਿਸ ਦੇ ਅੰਦਰ ਵਿਚਰਦੇ ਹੋ, ਅੰਦਰ ਦੇ ਕਾਨੂੰਨੀ ਦਾਅ ਪੇਚ ਸਾਰੇ ਜਾਣਦੇ ਹੋ, ਅੰਦਰ ਕੀ ਪ੍ਰਕਿਰਿਆ ਹੁੰਦੀ ਹੈ ਉਹਦੇ ਬਾਰੇ ਵੀ ਤੁਹਾਨੂੰ ਸਾਰਾ ਪਤਾ ਹੈ। ਆਮ ਬਾਹਰ ਬੈਠ ਕੇ ਦਰਸ਼ਕ ਅਕਸਰ ਵਿਚਾਰ ਚਰਚਾ ਤਾਂ ਕਰ ਲੈਂਦੇ ਨੇ, ਪਰ ਜੋ ਅੰਦਰੂਨੀ ਵਿਚਾਰ ਹੁੰਦੇ ਨੇ, ਕਿਸ ਤਰੀਕੇ ਦੇ ਨਾਲ ਕਮੇਟੀ ਦਾ ਇਜਲਾਸ ਬੁਲਾਇਆ ਜਾਂਦਾ, ਕਿਸ ਤਰੀਕੇ ਦੇ ਨਾਲ ਇੱਕ ਤਰਫਾ ਫੈਸਲੇ ਹੁੰਦੇ ਨੇ, ਫੈਸਲੇ ਹੁੰਦੇ ਨੇ ਕਿ ਫੈਸਲੇ ਥੋਪੇ ਜਾਂਦੇ ਨੇ ਕਿ ਫੈਸਲੇ ਲਿਫਾਫੇ 'ਚੋਂ ਨਿਕਲਦੇ ਨੇ, ਇਹ ਗੱਲ ਜ਼ਰੂਰ ਦੱਸ। ਗੱਲ ਹੈ ਜੀ, ਜਦੋਂ ਸਾਡੀ ਅੰਤਰੰਗ ਕਮੇਟੀ ਦੀ ਮੀਟਿੰਗ ਹੁੰਦੀ ਹੈ ਨਾ, ਉਹ ਤੋਂ ਪਹਿਲਾਂ ਏਜੰਡਾ ਜਾਰੀ ਹੁੰਦਾ ਅਤੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਵੀ ਉਹ ਏਜੰਡਾ ਪਹਿਲਾਂ ਬਾਦਲ ਪਰਿਵਾਰ ਨੂੰ, ਸੁਖਬੀਰ ਸਿੰਘ ਬਾਦਲ ਨੂੰ ਪਹਿਲਾਂ ਪੜ੍ਹਾਇਆ ਜਾਂਦਾ ਵੀ ਆਹ ਏਜੰਡਾ ਜੀ ਸਾਡਾ, ਦੱਸੋ ਇਹ 'ਤੇ ਕੀ ਕਰਨਾ ਹੈ। ਇਸ ਕਰਕੇ ਤਾਂ ਸਾਰਾ ਉਸ ਪਰਿਵਾਰ ਕੋਲ ਹੈ, ਜੋ ਪਰਿਵਾਰ ਚਾਹੁੰਦਾ ਉਹ ਹੋਣਾ ਹੈ, ਦੂਜੀ ਤਾਂ ਗੱਲ ਹੀ ਕੋਈ ਨਹੀਂ ਹੋਣੀ। ਇੱਥੋਂ ਤੱਕ ਕਿ ਇੱਕ ਸਾਡੀ ਮੀਟਿੰਗ ਵਿੱਚ ਮਸਲਾ ਆ ਗਿਆ ਕਿਸੇ ਸ਼ਰਧਾਲੂ ਵੱਲੋਂ ਭਈ ਜਿਹੜੇ ਸਾਡੇ ਜੁਡੀਸ਼ੀਅਲ ਕਮਿਸ਼ਨ ਦੇ ਮੈਂਬਰ ਨੇ ਉਹ ਮੈਂਬਰ ਦਾੜੀ ਰੰਗਦੇ ਨੇ ਅਤੇ ਉਹ ਮਰਯਾਦਾ ਦੀ ਉਲੰਘਣਾ ਹੈ, ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ, ਮਤਾ ਆ ਗਿਆ। ਮੈਂ ਕਿਹਾ ਜੀ ਇਹਦਾ ਕੀ ਕਰਮ, ਇਹਦਾ ਕੋਈ ਦੱਸੋ ਆਪਾਂ ਇਹਦਾ ਕੀ ਪ੍ਰਬੰਧ ਕਰੀਏ। ਕਹਿੰਦੇ ਜੀ ਪ੍ਰਧਾਨ ਜੀ ਤੁਸੀਂ ਉਹਨਾਂ ਨੂੰ ਨਾ ਅਚੇਚੇ ਤੌਰ 'ਤੇ ਮਿਲ ਕੇ ਅਤੇ ਉਹਦੇ ਨਾਲ ਗੱਲ ਕਰੋ। ਅਗਲੀ ਮੀਟਿੰਗ ਫਿਰ ਆਈ, ਉਸ ਮੀਟਿੰਗ 'ਚ ਮੈਂ ਪੁੱਛਿਆ ਦੱਸੋ ਜੀ ਉਹਨਾਂ ਨੇ ਕੀ ਕੀਤਾ ਹੈ, ਪਰ ਕੁਝ ਨਹੀਂ ਕੀਤਾ, ਕਿਉਂਕਿ ਉਹ ਲਾਏ ਤਾਂ ਉਹ ਹੋਏ ਨੇ ਜਿਹੜੇ ਇਹਨਾਂ ਦੇ ਫੈਸਲੇ ਉਹਨਾਂ ਨੇ ਜਾਇਜ਼ ਠਾਉਣੇ ਨੇ। ਹਾਲਾਂ ਵੇਖੋ ਮਰਯਾਦਾ ਦੀ ਗੱਲ ਆ, ਅਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਤਾਂ ਮਰਯਾਦਾ ਤੋਂ ਖੋ ਮੀਟ ਰਿਹਾ, ਕਿਸੇ ਨੇ ਸਵਾਲ ਕੀਤਾ ਸੰਗਤ 'ਚੋਂ ਉਹਨੇ, ਉਹਦਾ ਵੀ ਹੱਲ ਕੋਈ ਨਹੀਂ, ਤੁਸੀਂ ਇਹ ਤੋਂ ਆਸ ਕੀ ਕਰਦੇ ਹੋ? ਜੀ ਬਿਲਕੁਲ ਬਿਲਕੁਲ ਸ਼ਾਪਰਾ ਜੀ, ਆਉਣ ਵਾਲਾ ਭਵਿੱਖ SGPC ਦਾ ਜਾਂ ਸਿੱਖ ਕੌਮ ਦਾ ਤੁਸੀਂ ਕੀ ਦੇਖ ਰਹੇ ਹੋ? ਜਿੰਨਾ ਚਿਰ SGPC ਇਸ ਪਰਿਵਾਰ ਕੋਲ ਆ ਕੋਈ ਭਵਿੱਖ ਨਹੀਂ। ਮੈਂ ਤਾਂ ਇਹ ਸਿੱਖ ਜਿੱਤ ਨੂੰ ਅਪੀਲ ਕਰਾਂਗਾ ਕਿ ਉਹ ਆਲ ਇੰਡੀਆ ਗੁਰਦੁਆਰਾ ਐਕਟ ਵਾਸਤੇ ਸੰਜੀਦਾ ਹੋਣ, ਸਿੱਖ ਸਮੱਸਿਆ ਦਾ ਹੱਲ ਹੋਏ। ਸ਼੍ਰੋਮਣੀ ਕਮੇਟੀ ਜਿਹਨੂੰ ਪਾਰਲੀਮੈਂਟ ਅਸੀਂ ਕਹਿ ਦਿੰਦੇ ਹਾਂ, ਸਿੱਖ ਪਾਰਲੀਮੈਂਟ ਕਹਿੰਦੇ ਹਾਂ, ਇਹ ਕੇਵਲ ਪੁਰਾਣੇ ਪੰਜਾਬ ਤੱਕ ਸੀਮਤ ਆ। ਪੰਜਾਬ ਮੌਜੂਦਾ, ਹਰਿਆਣਾ ਅਤੇ ਇੱਕ ਸੀਟ ਚੰਡੀਗੜ੍ਹ ਦੀ ਅਤੇ ਇੱਕ ਸੀਟ ਹਿਮਾਚਲ ਦੀ, ਇਹਦੇ ਵਿੱਚ ਇੰਨੇ ਹੀ ਨੁਮਾਇੰਦੇ ਨੇ।
170 ਮੈਂਬਰ ਜਿਹੜੇ ਉੱਥੇ ਚੁਣੇ ਹੁੰਦੇ ਨੇ, 120 ਸਾਡੇ ਹਲਕੇ ਨੇ ਅਤੇ 50 ਮੈਂਬਰ ਜਿਹੜੇ 50 ਹਲਕੇ ਡਬਲ ਨੇ। 15 ਮੈਂਬਰ ਇੱਥੇ ਕੋਆਪਟ ਹੁੰਦੇ ਨੇ, ਉਹਨਾਂ ਵਿੱਚੋਂ 5 ਪੰਜਾਬ ਦੇ ਹੁੰਦੇ ਨੇ ਅਤੇ 10 ਪੰਜਾਬ ਤੋਂ ਬਾਹਰ ਦੇ ਹੁੰਦੇ ਨੇ। ਜਿਹੜੇ 10 ਪੰਜਾਬ ਤੋਂ ਬਾਹਰ ਨੇ ਉਹ ਨੇ ਜਿਹੜੇ ਬਾਦਲ ਪਵਾਰ ਦੇ ਨਿੱਜੀ ਨੇ, ਜਿਹੜੇ ਇਹਨਾਂ ਦੀ ਬੋਲੀ ਬੋਲਦੇ ਨੇ। ਇਹ ਸਿੱਖਾਂ ਦੀ ਆਵਾਜ਼ ਨਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖਾਂ ਦੀ ਆਵਾਜ਼ ਉਸ ਦਿਨ ਬਣੇਗੀ ਜਿੱਦਣ ਆਲ ਇੰਡੀਆ ਗੁਰਦੁਆਰਾ ਐਕਟ ਬਣੇਗਾ। ਪਰ ਹੈਰਾਨੀ ਇਸ ਗੱਲ ਦੀ, ਜਦੋਂ ਧਰਮ ਯੁੱਧ ਮੋਰਚਾ ਲੱਗਾ ਅਤੇ ਧਰਮ ਯੁੱਧ ਮੋਰਚੇ ਵਿੱਚ ਉਹਨਾਂ ਮੰਗਾਂ ਵਿੱਚ ਇਹ ਵੀ ਇੱਕ ਸ਼ਾਮਲ ਸੀ ਕਿ ਆਲ ਇੰਡੀਆ ਗੁਰਦੁਆਰਾ ਐਕਟ ਬਣਾਇਆ ਜਾਵੇ। ਜਦੋਂ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ ਉਹਦੇ ਵਿੱਚ ਇਹ ਮੰਨਿਆ ਗਿਆ ਵੀ ਐਕਟ ਬਣਾਇਆ ਜਾਊਗਾ। ਜਦੋਂ ਸਰਦਾਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ ਤਾਂ ਉਹਨਾਂ ਨੇ ਜਸਟਿਸ ਹਰਬੰਸ ਸਿੰਘ ਰਾਹੀਂ ਆਲ ਇੰਡੀਆ ਗੁਰਦੁਆਰਾ ਐਕਟ ਦਾ ਖਰੜਾ ਬਣਾ ਕੇ ਅਤੇ ਭੇਜਿਆ। ਉਹਨੂੰ ਸ਼੍ਰੋਮਣੀ ਕਮੇਟੀ ਦੇ ਜਨਰਲ ਹਾਊਸ ਨੇ ਪਾਸ ਕੀਤਾ। ਸੈਂਟਰ ਨੇ ਬਾਕੀ ਸੂਬਿਆਂ ਕੋਲੋਂ ਉਹਦੀ ਜਿਹੜੀ ਸੀ ਸਹਿਮਤੀ ਲਈ ਅਤੇ ਜਦੋਂ ਪੰਜਾਬ ਸਰਕਾਰ ਕੋਲ ਭੇਜਿਆ ਸਹਿਮਤੀ ਲਈ, ਉਦੋਂ 2007 ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣ ਚੁੱਕੀ ਸੀ। ਔਰ ਜਿਹੜੇ ਬੰਦੇ ਉਸ ਮੀਟਿੰਗ ਵਿੱਚ ਹਾਜ਼ਰ ਸੀ ਉਹਨਾਂ ਬੰਦਿਆਂ ਨੇ ਮੈਨੂੰ ਨਿੱਜੀ ਤੌਰ 'ਤੇ ਦੱਸਿਆ ਕਿ ਜਦੋਂ ਰਾਇ ਵਾਸਤੇ ਮੀਟਿੰਗ ਹੋਈ ਤਾਂ ਅਸੀਂ ਪੁੱਛਿਆ ਵੀ ਬਾਦਲ ਸਾਹਿਬ ਆਪਾਂ ਇਹਦੇ ਬਾਰੇ ਕੀ ਸਟੈਂਡ ਲੈਣਾ, ਅਤੇ ਬਾਦਲ ਕਹਿੰਦਾ ਵੀ ਕੋਈ ਅਸਾਂ ਗੁਰਦੁਆਰਾ ਐਕਟ ਨਹੀਂ ਬਣਾਉਣਾ, ਜੇ ਬਣਾਵਾਂਗੇ ਤਾਂ ਸਾਥੋਂ ਤੇ ਹੁਣ ਸ਼੍ਰੋਮਣੀ ਕਮੇਟੀ ਨਹੀਂ ਸਾਂਭੀ ਜਾਣ ਡਈ ਅਤੇ ਜਦੋਂ ਸਾਰੇ ਸਿੱਖਾਂ ਦੀ ਵੋਟਾਂ ਪੈ ਗਈਆਂ ਤਾਂ ਸਾਡੇ ਕੋਲ ਤਾਂ ਸ਼੍ਰੋਮਣੀ ਕਮੇਟੀ ਰਹਿਣੀ ਨਹੀਂ। ਇਹ ਨੀਅਤ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ। ਧਰਮ ਯੁੱਧ ਮੋਰਚਾ ਜਿਹੜਾ ਇੱਕ ਕਾਰਨ ਸੀ ਜਿਹਦੇ ਕਰਕੇ ਦਰਬਾਰ ਸਾਹਿਬ 'ਤੇ ਹਮਲਾ ਹੋਇਆ, ਅਕਾਲ ਤਖਤ ਸਾਹਿਬ ਢਹਿ ਢੇਰੀ ਹੋਇਆ, ਉਹਦੇ ਵਿੱਚ ਇੱਕ ਮੰਗ ਸੀ ਆਲ ਇੰਡੀਆ ਗੁਰਦੁਆਰਾ ਐਕਟ ਦੀ, ਅਤੇ ਸੈਂਟਰ ਸਰਕਾਰ ਨੇ ਇਹਦਾ ਬਣਾ ਕੇ ਇਹ ਖਰੜਾ ਅਤੇ ਪੰਜਾਬ ਸਰਕਾਰ ਕੋਲ ਭੇਜਿਆ ਹੋਇਆ, ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਉਹ ਠੰਡੇ ਬਸਤੇ ਵਿੱਚ ਪਾ ਦਿੱਤਾ। ਮੈਂ ਬੇਨਤੀ ਸਿੱਖ ਜਗਤ ਨੂੰ ਕਰੂੰਗਾ ਕਿ ਉਹ ਸੰਜੀਦਾ ਹੋਣ, ਯਤਨਸ਼ੀਲ ਹੋਣ। ਆਲ ਇੰਡੀਆ ਗੁਰਦੁਆਰਾ ਐਕਟ ਬਣੇਗਾ ਫਿਰ ਪੰਥਕ ਸੋਚ ਵਾਲੇ ਬੰਦੇ ਆਉਣਗੇ, ਹਾਲੀ ਪੰਥਕ ਸੋਚ ਨਹੀਂ, ਹਾਲੀ ਬਾਦਲ ਸੋਚ ਹੈ ਜੀ। ਸ਼ਪਰ ਜੀ, ਆਖਰੀ ਸਵਾਲ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋਈਆਂ ਬੇਅਦਮੀਆਂ ਦੇ ਦੋਸ਼ੀਆਂ ਨੂੰ ਕੀ ਸਜ਼ਾ ਮਿਲੇਗੀ? ਕੀ ਜਿਹੜੇ ਕਤਲ ਹੋਇਆ ਬਹਿਬਲ ਗਲਾਂ ਗੋਲੀ ਕਾਂਡ ਦੇ ਵਿੱਚ ਜੋ 2 ਨੌਜਵਾਨ ਸ਼ਹੀਦ ਹੋਏ ਨੇ, ਉਹਨਾਂ ਦੇ ਕਾਤਲਾਂ ਨੂੰ ਸਜ਼ਾ ਮਿਲੇਗੀ? ਕੀ SGPC ਇਹਨਾਂ ਜੋ ਬਰਗਾੜੀ ਦਾ ਦੋਸ਼ੀ ਹੈ ਉਹਨਾਂ ਵਾਸਤੇ, ਉਹਨਾਂ ਨੂੰ ਫੜਨ ਵਾਸਤੇ ਕੋਈ ਸੰਘਰਸ਼ ਕਰੇਗੀ? ਕੀ ਇਸ ਤਰ੍ਹਾਂ ਦਾ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਲੱਗ ਰਿਹਾ ਜੀ SGPC ਵੱਲੋਂ ਇਸ਼ਾਰਾ? ਕੁਛ ਨਹੀਂ, SGPC ਵੱਲੋਂ ਕੋਈ ਆਸ ਨਾ ਰੱਖੋ। ਹੁਣ ਤਾਂ ਅਸੀਂ ਮੌਜੂਦਾ ਸਰਕਾਰ ਦੇ ਪਾਲੇ ਵਿੱਚ ਗੇਂਦ ਗਈ ਆ, ਇਹ ਹੁਣ ਇਸ ਗੱਲ ਨੂੰ ਟਾਲੇ ਨਾ, ਇਹ CBI ਵਾਲੇ ਪਾਸੇ ਨਾ ਪਵੇ, ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦੇਵੇ। ਅਤੇ ਨਹੀਂ ਤਾਂ ਸਰਕਾਰ ਜਿਹੜੀ ਲੋਕ ਇਹ ਪ੍ਰਚਾਰ ਕਰਦੇ ਨੇ ਨਾ ਵੀ ਅਕਾਲੀ ਅਤੇ ਕਾਂਗਰਸ ਰਲੇ ਹੋਏ ਨੇ, ਫਿਰ ਇਸ ਦੋਸ਼ ਤੋਂ ਇਹ ਸਰਕਾਰ ਬਰੀ ਨਹੀਂ ਹੋ ਸਕੂਗੀ, ਇਹ ਤਾਂ ਹੋਊਗੀ। ਔਰ ਸਾਨੂੰ ਆਸ ਆ ਵੀ ਸਰਦਾਰ ਕੈਪਟਨ ਅਮਰਿੰਦਰ ਸਿੰਘ ਨੂੰ ਅਸੀਂ ਇੱਕ ਚੰਗਾ ਸਿੱਖ ਸਮਝਦੇ ਹਾਂ ਕਿ ਜਦੋਂ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਸੀ ਤਾਂ ਇਹਨੇ ਉਦੋਂ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ, ਅਤੇ ਹੁਣ ਵੀ ਜੇ ਇਹ ਕਿਤੇ ਉਹਨਾਂ ਦੋਸ਼ੀਆਂ ਨੂੰ ਸਜ਼ਾ ਦੇ ਜਾਵੇ ਤਾਂ ਲੋਕ ਬਤੌਰ ਸਿੱਖ ਕੈਪਟਨ ਅਮਰਿੰਦਰ ਸਿੰਘ ਨੂੰ ਸਦਾ ਯਾਦ ਰੱਖਣਗੇ ਜੀ। ਬਿਲਕੁਲ ਸ਼ਾਪਰ, ਅਤੇ ਆਖਰੀ ਸਵਾਲ ਦੇ ਵਿੱਚ ਇਹ ਦੱਸ ਦਿਓ ਸਾਨੂੰ ਕਿ ਤੁਸੀਂ ਬਰਗਾੜੀ ਕਾਂਡ ਦੇ ਦੋਖੀ ਜਾਂ ਜੋ ਬਹਿਬਲ ਕਲਾਂ ਗੋਲੀ ਕਾਂਡ ਹੋਇਆ ਜੀ ਉਹਦੇ ਦੋਖੀ ਤੁਸੀਂ ਕਿਹਨੂੰ ਮੰਨਦੇ, ਕੌਣ ਉਹਦੇ ਗੁਨਾਹਗਾਰ? ਨਹੀਂ, ਮੁੱਖ ਦੋਸ਼ੀ ਤਾਂ ਪੰਜਾਬ ਸਰਕਾਰ ਆ ਉਹਦੀ, ਉਸ ਵੇਲੇ ਦਾ ਗ੍ਰਹਿ ਮੰਤਰੀ ਸਰ ਮਾਈਕਲ ਅਡਵਾਇਰ ਜਿਹਨੂੰ ਸਰਦਾਰ ਊਧਮ ਸਿੰਘ ਨੇ ਮਾਰਿਆ ਸੀ, 2 ਤਰ੍ਹਾਂ ਸੀ, ਇੱਕ ਜਨਰਲ ਡਾਇਰ ਸੀ, ਇੱਕ ਸਰ ਮਾਈਕਲ ਅਡਵਾਇਰ ਸੀ। ਡਾਇਰ ਆਪਣੀ ਮੌਤ 'ਤੇ ਆਪ ਮਰ ਗਿਆ। ਸਰ ਮਾਈਕਲ ਅਡਵਾਇਰ ਸੀ ਜਿਹਦਾ ਉਸ ਵੇਲੇ ਹੁਕਮ ਸੀ, ਜਿਹਦੇ ਕੋਲ ਹੁਕਮ ਲੈ ਕੇ ਉੱਥੇ ਗੋਲੀ ਚੱਲੀ ਸੀ, ਅਤੇ ਉਹਦੇ ਕੋਲ ਪੰਜਾਬੀਆਂ ਨੇ ਸਰਦਾਰ ਊਧਮ ਸਿੰਘ ਨੇ ਜਾ ਕੇ ਬਦਲਾ ਲਿਆ ਸੀ ਉਹਨੂੰ ਦੋਸ਼ੀ ਮੰਨ ਕੇ, ਅਤੇ ਅੱਜ ਦੋਸ਼ੀ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਆ। ਜੇ ਸੁਖਬੀਰ ਸਿੰਘ ਬਾਦਲ ਨੇ ਉਸ ਵੇਲੇ ਜਿਹੜੇ ਦੋਸ਼ੀ ਅਫਸਰ ਸੀ ਉਹ ਭਾਵੇਂ ਚਰਨਜੀਤ ਸਿੰਘ ਸੀ ਭਾਵੇਂ ਕੋਈ ਸੀ, ਉਹਨਾਂ ਦੇ 302 ਦਾ ਪਰਚਾ ਦਿੱਤਾ ਹੁੰਦਾ ਅਤੇ ਸੁਖਬੀਰ ਸਿੰਘ ਬਾਦਲ ਬਰੀ ਸੀ। ਲੋਕ ਕਹਿੰਦੇ ਵੀ ਇਹ ਪੰਥਕ ਸੋਚ ਵਾਲਾ ਆਉਣ ਵਾਲਾ ਜਿਹੜਾ ਪੰਜਾਬ ਦਾ ਇਹ ਮੁੱਖ ਮੰਤਰੀ ਹੋਏਗਾ, ਪਰ 2 ਸਾਲ ਦੇ ਸਮੇਂ ਵਿੱਚ ਇਹਨਾਂ ਨੇ ਕੁਝ ਨਹੀਂ ਕੀਤਾ, ਉਹਨਾਂ ਨੂੰ ਬਚਾਇਆ ਕਿਉਂਕਿ ਗੋਲੀ ਇਹਨਾਂ ਦੇ ਹੁਕਮ ਨਾਲ ਚੱਲੀ ਸੀ ਜੀ। ਬਿਲਕੁਲ, ਸਾਡੇ ਨਾਲ ਇਹ ਸਨ
सरदार अमरीत सिंह जी छापरा जो एस जी पी सी मैंबर भी ने और एस जी पी सी के विरोधी धिर नेता की जी भूमिका भी निभा रहे हैं और इन्होंने ही 25 अगस्त को जो अंतरिक कमेटी वालों जो हंगामी मीटिंग सदी गई थी उस हंगामी मीटिंग का सख्त विरोध किया और इन्हों का कहना है कि जस रणजीत सिंह कमीशन जड़ा उन्होंने ये सही मान रहे हैं क्योंकि कोई ना कोई कमीशन तो है जो गुरु ग्रंथ साहब के दुखियों सामने लेके आ रहा है। सो इन्हों का यह भी कहना कि कितना ना कि जो एस जी पी सी है वो एक कठपुतली की तरह एक परिवार की ही मदद कर रही है और वो इशारे के उत्ते नच रही है और ये सिख संगत को सुचेत होने कह रहे हैं कि आल इंडिया गुरद्वारा एक्ट ही एक ऐसा हल है जिदे नाल जो एक परिवार के कब्जे के हेठों ये जो एस जी पी सी है निकल सकती है लेकिन जब तक एस जी पी सी के उपर उन्हों का कब्जा है तो सिख कौम जी किसी भी तरह के इंसाफ की आस ना रखे क्योंकि तुम आप ही देख चुके हो कि अजे तक जिन्हें भी दोषी फड़े गए ने डेरे राम रहीम बलात्कारी राम रहीम दे वो चेले बाल के उन्होंने उपर तो कभी किसी का मूँह नहीं खुलिया चाहे वह कोई भी एस जी पी श्रोमणी अकाली दल का नेता हो चाहे एस जी पी सी का मैंबर क्यों ना हो चाहे एस जी पी सी का प्रधान क्यों ना हो उन्हां वल्लों एक बार भी उहदे खिलाफ़ कोई आवाज़ नहीं निकली लेकिन जब हुण बरगाड़ी दे मोर्चे दे विच पंथक दोखी जिहड़े ने वो बेनकाब होने वाले ने तो किस तरह सारे तरलो मछी होए पए ने तो तुसीं रोज़ाना देख रहे हो लेकिन कितें ना कितें बहुत सारे ऐसे राज सीगे जिन्हां दे उत्तों पर्दा चुक्या सरदार अमरीक सिंह शाहपुर जी ने और आउण वाले समें दी मंग नूं वी इन्हां ने दस दिता है कि आने वाले समय की डिमांड की है और जेकर सिख जगत ना जागया तो ये नतीजे बहुत गंभीर हो सकते हैं आने वाले समय के बहुत गंभीर नतीजे कौम को भुगतने पै सकते हैं। सो ये ही आप जी का असी बहुत बहुत सरदार अमरीत सिंह जी शाहपुर जी आप जी का धन्यवाद करते हैं अकाल चैनल के उत्ते और ये आप जी के कोलों लैने इजाजत गुरफतेह की सांझ पाने जी वाहेगुरू जी का खालसा वाहेगुरू जी की।